ਐਲਆਈਸੀ ਲੁਧਿਆਣਾ ਮੰਡਲ ਪ੍ਰਬੰਧਕ ਸ਼੍ਰੀ ਐਲਸੀ ਪੀਪਲ ਵੱਲੋਂ ਇੱਕ ਸੰਮੇਲਨ ਦੌਰਾਨ ਐਲਆਈਸੀ ਦੀ ਜੀਵਨ ਸ਼ਾਂਤੀ ਪਾਲਿਸੀ ਨੂੰ ਲਾਂਚ ਕੀਤਾ ਗਿਆ। ਇਸ ਮੌਕੇ ਸ਼੍ਰੀ ਪੀਪਲ ਨੇ ਦੱਸਿਆ ਕਿ ਜੀਵਨ ਸ਼ਾਂਤੀ ਪਾਲਿਸੀ ਨਾਨ ਲਿਕਿਡ ਲਾਭ ਹਿੱਤ ਤੇ ਪ੍ਰੀਮੀਅਰ ਵਾਰਸ਼ਿਕ ਯੋਜਨਾ ਪਾਲਿਸੀ ਹੈ ਅਤੇ ਇਹ ਪਾਲਿਸੀ 30 ਸਾਲ ਦੀ ਉਮਰ ਤੋਂ ਵੱਧ ਲੋਕਾਂ ਲਈ ਉਪਲਬਧ ਹੈ। ਉਹਨਾਂ ਇਹ ਵੀ ਦੱਸਿਆ ਕਿ ਜੀਵਨ ਸ਼ਾਂਤੀ ਪਾਲਿਸੀ ਦੇ ਅਧੀਨ ਪਾਲਿਸੀ ਧਾਰਕ ਲੋਨ ਸਮਰਪਣ ਮੁੱਲ ਅਤੇ ਮੌਤ ਹਿੱਤ ਦੇ ਨਾਲ ਪੈਨਸ਼ਨ ਵੀ ਲੈ ਸਕਦਾ ਹੈ। ਮੈਂ ਭਾਰਤੀ ਜੀਵਨ ਬੀਮਾ ਨਿਗਮ ਐਲਸੀ ਪੀਪਲ ਵਰਿਸ਼ਠ ਮੰਡਲ ਪ੍ਰਬੰਧਕ ਦੇ ਪਦ ਤੇ ਕਾਰਿਆਰਤ ਹਾਂ। ਮੈਨੂੰ ਬਤਾਤੇ ਹੋਏ ਖੁਸ਼ੀ ਹੈ ਕਿ ਭਾਰਤੀ ਜੀਵਨ ਬੀਮਾ ਨਿਗਮ ਨੇ ਇੱਕ ਨਈ ਯੋਜਨਾ ਜੀਵਨ ਸ਼ਾਂਤੀ ਕੇ ਨਾਮ ਸੇ 12 ਸਤੰਬਰ 2018 ਸੇ ਪਬਲਿਕ ਕੇ ਲਈ ਸ਼ੁਭਾਰੰਭ ਕੀ ਹੈ। ਜੀਵਨ ਸ਼ਾਂਤੀ ਯੋਜਨਾ ਕੇ ਅੰਤਰਗਤ ਇਮੀਡੀਏਟ ਏਵਮ ਡੈਫਰਡ ਐਨੂਟੀ ਕੀ ਆਪਸ਼ਨ ਅਵੇਲੇਬਲ ਹੈ। ਜੀਵਨ ਸ਼ਾਂਤੀ ਇੱਕ ਪ੍ਰਕਾਰ ਕੀ ਇੱਕ ਐਸੀ ਯੋਜਨਾ ਹੈ ਜਿਸ ਕੇ ਅੰਤਰਗਤ ਆਪਣੇ ਲੌਂਗ ਲਾਈਫ ਤੱਕ ਕੋਈ ਵੀ ਵਿਅਕਤੀ ਇੱਕ ਨਿਸ਼ਚਿਤ ਰਾਸ਼ੀ ਕੇ ਰੂਪ ਮੇਂ ਐਨੂਟੀ ਪ੍ਰਾਪਤ ਕਰ ਸਕਦਾ ਹੈ। ਇਸਕੇ ਇਲਾਵਾ ਇਸਮੇਂ ਡੈਫਰ ਐਨੂਟੀ ਕੇ ਅੰਤਰਗਤ ਵਹ ਜੁਆਇੰਟ ਲਾਈਫ ਪਾਲਿਸੀਜ਼ ਕੇ ਰੂਪ ਮੇਂ ਵੀ ਡੈਫਰ ਐਨੂਟੀ ਕੋ ਪ੍ਰਾਪਤ ਕਰ ਸਕਦਾ ਹੈ। ਡੈਫਰ ਐਨੂਟੀ ਮੇਂ 1 ਸਾਲ ਸੇ ਲੇਕਰ 20 ਸਾਲ ਤੱਕ ਕੀ ਅਵਧੀ ਇਸ ਯੋਜਨਾ ਕੇ ਅੰਤਰਗਤ ਉਪਲਬਧ ਹੈ। ਨਿਊਨਤਮ ਆਯੂ ਜੀਵਨ ਸ਼ਾਂਤੀ ਪਾਲਿਸੀ ਕੇ ਅੰਤਰਗਤ 30 ਵਰਸ਼ ਕੀ ਆਯੂ ਹੈ। 30 ਵਰਸ਼ ਸੇ ਅਧਿਕ ਕੀ ਕੋਈ ਵੀ ਵਿਅਕਤੀ ਜੋ ਹੈ ਇਸ ਯੋਜਨਾ ਕੇ ਅੰਤਰਗਤ ਪਾਲਿਸੀ ਕਾ ਲਾਭ ਉਠਾ ਸਕਦਾ ਹੈ। ਇਸ ਯੋਜਨਾ ਮੇਂ ਅਗਰ ਕੋਈ ਵਿਅਕਤੀ 5 ਸਾਲ ਡੈਫਰਮੈਂਟ ਪੀਰੀਅਡ ਕੇ ਲਈ ਜੀਵਨ ਸ਼ਾਂਤੀ ਕੀ ਪਾਲਿਸੀ ਲੇਤਾ ਹੈ ਤੋ ਉਸਕੋ ਲਗਭਗ 9.18% ਕਾ ਨਿਸ਼ਚਿਤ ਦਰ ਸੇ ਵਿਆਜ 5 ਸਾਲ ਕੇ ਬਾਅਦ ਮਿਲਣਾ ਸ਼ੁਰੂ ਹੋਤਾ ਹੈ। ਫੋਰ ਐਗਜ਼ਾਮਪਲ ਅਗਰ ਕੋਈ 50 ਸਾਲ ਕਾ ਵਿਅਕਤੀ ਹੈ ਔਰ ਉਸਨੇ 10 ਲੱਖ ਰੁਪਇਆ ਇਨਵੈਸਟ ਕੀਆ ਹੈ 5 ਸਾਲ ਕੇ ਡੈਫਰਮੈਂਟ ਕੇ ਲੀਏ ਤੋ 9.18% ਔਰ 10 ਸਾਲ ਕਾ ਡੈਫਰਮੈਂਟ ਪੀਰੀਅਡ ਕੇ ਲਈ ਅਗਰ ਉਸਨੇ ਯੋਜਨਾ ਕੋ ਚੂਜ ਕੀਆ ਹੈ ਤੋ ਉਸਮੇ ਰਿਟਰਨ 12.83% ਕੇ ਆਸ ਪਾਸ ਆਤੀ ਹੈ। ਇਸਕੇ ਅੰਤਰਗਤ ਲੋਨ ਕੀ ਸੁਵਿਧਾ ਵੀ ਉਪਲਬਧ ਹੈ। ਇਸਕੇ ਅੰਤਰਗਤ 1 ਸਾਲ ਕੇ ਬਾਅਦ ਸਰੈਂਡਰ ਕੀ ਸੁਵਿਧਾ ਵੀ ਉਪਲਬਧ ਹੈ। ਇਸਕੇ ਅੰਤਰਗਤ ਅਸਾਈਨਮੈਂਟ ਕੀ ਸੁਵਿਧਾ ਵੀ ਉਪਲਬਧ ਹੈ। ਇਸਮੇਂ ਇੱਕ ਜੋ ਖਾਸ ਤੌਰ ਸੇ ਮੈਂ ਯਹਾਂ ਪੇ ਉਲੇਖ ਕਰਨਾ ਚਾਹਤਾ ਹੂੰ ਕਿ ਅਗਰ ਕੋਈ ਵਿਅਕਤੀ ਜਿਸਕੀ ਉਮਰ 79 ਕੇ ਆਸ ਪਾਸ ਹੈ ਵੋ ਆਪਣੇ ਪੋਤੇ ਕੇ ਸਾਥ ਮੇਂ ਜੁਆਇੰਟ ਲਾਈਫ ਪਾਲਿਸੀਜ਼ ਕੇ ਰੂਪ ਮੇਂ ਇਸਕੋ ਲੇ ਸਕਦਾ ਹੈ। ਇਸਮੇਂ ਕੇਵਲ ਇੱਕ ਸ਼ਰਤ ਯਹੀ ਹੈ ਕਿ ਜੁਆਇੰਟ ਲਾਈਫ ਕੇ ਅੰਤਰਗਤ ਕਿ ਉਸ ਦੋਨੋਂ ਵਿਅਕਤੀ ਕੀ ਆਯੂ 30 ਵਰਸ਼ ਸੇ ਅਧਿਕ ਹੋਣੀ ਚਾਹੀਏ। ਤੋ ਮੁਝੇ ਐਸਾ ਲਗਤਾ ਹੈ ਕਿ ਆਨੇ ਵਾਲੇ ਸਮੇਂ ਮੇਂ ਯਹ ਯੋਜਨਾ ਇੱਕ ਪੈਨਸ਼ਨ ਕੇ ਬਾਜ਼ਾਰ ਮੇਂ ਇੱਕ ਨਯਾ ਮੀਲ ਕਾ ਪੱਥਰ ਕੇ ਰੂਪ ਮੇਂ ਸਾਬਿਤ ਹੋਗੀ। ਲੁਧਿਆਣਾ ਤੋਂ ਗੁਰਮਿਤ ਨਿੱਜਰ ਦੀ ਰਿਪੋਰਟ, ਕੈਮਰਾਮੈਨ ਸਰਬਜੀਤ ਪਨੇਸਰ ਦੇ ਨਾਲ, ਫੋਕਸ .ਪੰਜਾਬੀ, ਯੂਅਰ ਸਿਟੀ, ਯੂਅਰ ਨਿਊਜ਼।